ਬਾਹਰਲਾ ਮੇਰਾ ਕੰਮ ਬਣ ਜਾਵੇ ਮੈਨੂੰ ਬਾਬਾ ਪਾਸਵਰਡ ਵੀ ਨਹੀਂ ਕਰਾ ਕੇ ਨਹੀਂ ਲੱਗਾ ਫਿਰ ਇਹਦੇ ਕੋ ਪ੍ਰਦੀਪ ਕੋ ਦੇ ਦਿੱਤਾ ਤਾਂ ਉਹ ਉਹਦੇ ਨਹੀਂ ਦਿੱਤੀ ਖੇਚ ਲੱਗੀ ਵੀ ਬਦਲੀ ਹੈ ਉਹ ਕਾਲੇ ਕਾਲੇ ਕੰਨ ਉਹਨੇ ਲਾਤਾ ਇੰਟਰਵਿਊ ਹੋ ਗਈ ਪਾਸ ਵੀ ਹੋ ਗਿਆ ਕਹਿੰਦਾ ਮੈਂ ਫੋਨ ਕਰੂੰਗਾ ਫੋਨ ਮਾਂ ਚੋਂ ਖਿੱਚਿਆ 4 ਮਹੀਨੇ ਹੋ ਗਏ 4 ਮਹੀਨੇ ਬਾਅਦ ਫੋਨ ਕੀਤਾ ਤਾਂ ਕਹਿੰਦੇ ਜੀ ਉਹ ਪਤਾ ਕੈਂਸਲ ਹੋ ਗਿਆ ਕੰਮ ਕੁੜੀਆਂ ਮੈਨੂੰ ਹੌਸਲਾ ਹੀ ਦੇਈ ਜਾਂਦੀਆਂ ਸੀ